हरचरण नूं याद आंदा सी चोरी चोरी। हरचरण की मां ने 50 लाख रुपया लैके ते कुड़ी वालियां दे नाल समझौता कर लिया। जिहड़ी उहदी चाचे की घरवाली सीगी उह उस मुंडे नूं मिली। पहली की दूसरी? दूसरी वाली। अच्छा, केड़े मुंडे नूं? मुंडा उत्थों दा ही आ, उहनां दे हरचरण दे पिंड दा ही आ। अपडेट जिहड़ी आ मतलब कहिंदा उह कहिंदी बहुत गंदा परिवार आ, बहुत ही मतलब जिहड़ा आ इहो जिहे परिवार आ कि मतलब जिहड़ा आ किते किसे नाल कोई मिल नहीं आ, कोई वर्तन नहीं इहनां दा किसे दे नाल, मतलब मिल वर्त है ही नहीं आ। जदों गंदे काम करने आ तां मिल वर्तन किहदे नाल होऊगा? क्यों जी? बिलकुल जी। हाँ, तो उहने दित्ती सीगी उहनूं डिटेल, फिर उहने मैनूं फोन कीता कि तरह तरह गल आ। किहनां ने? उस लड़के ने? हाँ, उह लड़के ने। हाँ, लड़के ने जी। और लड़की किस तरह दी है? लड़की जिहड़ी आ, लड़की हुण स्कूल जांदी सीगी, तुहानूं वी पता कि लड़की जिहड़ी आ उह दो भैणां आ जी। जिहड़ी मनप्रीत आ इक वड्डी वी आ। हाँ, ते इक वड्डी वी आ, ते फिर उह मतलब मैं ना थोड़ा सुनिया आ, मतलब इस तरह करके किसी की किसी ने मतलब कन्फर्म नहीं करता कि ये जिहड़ी वड्डी लड़की आ ते इहदी जिहड़ी मां आ मतलब इहनां दे संबंध आ इस तरह करके। हुण मैं कन्फर्म नहीं कर पाया कि संबंध जिहड़े उह किहदे नाल आ, चाचे दे नाल आ जां किते होर आ, इह नहीं मैनूं पता। पर मैं सुनी गल सीगी जिस तरह मैनूं मतलब उत्थों सुनाई उहनां ने, ते इस करके मैनूं पता लगा। फिर इह इह जिहड़ी गल आ इह इक न्यूज़ चैनल आ मतलब उन्होंने लिख के उतले पासे पाया कि हरचरण की मां ने 50 लाख रुपया लैके ते कुड़ी वालियां दे नाल समझौता कर लिया। ठीक है जी। हाँ, ते ओ चैनल जिहड़ा आ उहदे नाल फिर जिहड़ी उत्थों दी, हुण इह ते मैनूं खैर नहीं पता, जिहड़ी उहदे नाल चैनल वाले दे नाल गल्लबात जिहड़ी जनानी करदी आ उह उहदे बारे मैनूं नहीं पता कि उह उत्थों दी आ कि कित्थों दी आ। किस तरह दी कुड़ी आ? मतलब एक प्रेमी नूं प्रेमिका आपदे घर बुलाउंदी आ ते उहनूं मरवा के रख दिंदी आ। तुहानूं पता हरचरण तों बाद 4-5 केस इस तरां मतलब जिहड़े आ, 2-3 केस पंजाब च वी आ चुके आ, साडे इधर यूपी दे विच ही इक हरियाणे दे विच केस वी होया सी इस तरां ही। हांजी, पंजाब च वी होया फाजिलका च। बिल्कुल बिल्कुल, ते ए अजे कल ही एक न्यूज आउन डई भी उन्हें कुड़ी ने जिहड़ा आ मतलब लड़के नूं सद्दिया ते उत्थे जा के मतलब जिहड़ा उहनूं जहर दे दित्ता गया। हां जी। हां, ते इह इस तरह करके सीगा जी जी जी, उह वी 4 भैणां दा कल्ला ही भरा। हां जी हां जी जी, ते उह फिर इस तरह ना ਇਹ ਤੇ ਇਹਨਾਂ ਨੂੰ ਮਤਲਬ ਜਿਹੜੀ ਆ ਲੜਕੀ ਇਹ ਤੇ ਕਰੈਕਟਰਲੈਸ ਜਿਹੜੀ ਆ ਉਹ ਹੈਗੀ ਹੈਗੀ ਆ, ਕਿਉਂਕਿ ਹੋ ਸਕਦਾ ਹੈ ਕਿ ਮਤਲਬ ਜਿਹੜਾ ਇਹ ਹਰਚਰਨ ਦਾ ਜਿਹੜਾ ਦੋਸਤ ਸੀ ਨਾ, ਜਿਹਦਾ ਨਾਂ ਨਿੰਮਾ ਆ, ਹਾਂਜੀ, ਹਰਚਰਨ ਨੂੰ ਇਹੋ ਹੀ ਲੈ ਕੇ ਜਾਂਦਾ ਸੀਗਾ। ਹਰਚਰਨ ਨੂੰ ਇਹੋ ਹੀ ਲੈ ਕੇ ਜਾਂਦਾ ਸੀਗਾ, ਇਹੀ ਉਹਨੂੰ ਮਤਲਬ ਇਹਨੇ ਜਿਹੜਾ ਲੜਕਾ ਆ ਗੱਲ ਮੈਂ ਮਤਲਬ ਕਿਸੇ ਨਾਲ ਕੀਤੀ ਸੀਗੀ, ਤੇ ਉਹ ਇਹ ਸ਼ਰਾਬ ਜਿਹੜਾ ਨਿੰਮਾ ਆ ਇਹ ਮਤਲਬ ਸ਼ਰਾਬ ਵੀ ਪੀਂਦਾ ਸੀ ਤੇ ਹਰਚਰਨ ਨੂੰ ਵੀ ਪਿਆ ਦਿੰਦਾ ਸੀ ਚੋਰੀ ਚੋਰੀ। ਤੇ ਹਰਚਰਨ ਨੂੰ ਕਹਿੰਦਾ ਸੀਗਾ ਕਿ ਜਿਹੜੀ ਮਨਪ੍ਰੀਤ ਦੀ ਜਿਹੜੀ ਵੱਡੀ ਭੈਣ ਆ ਉਹਦੇ ਨਾਲ ਤੂੰ ਮੇਰੀ ਗੱਲ ਕਰਵਾ। ਅੱਛਾ ਜੀ। ਹਾਂ, ਵੀ ਉਹਦੇ ਨਾਲ ਤੂੰ ਮੇਰੀ ਗੱਲ ਕਰਵਾ, ਸਿੱਧੀ ਗੱਲ ਆ ਆ। ਤੇ ਮੈਡਮ ਗੱਲ ਇਹ ਆ ਕਿ ਹੁਣ ਜਿਹੜੀ ਇੱਕ ਸੰਦੇਹ ਇੱਕ ਸ਼ੱਕ ਉਹ ਤੇ ਫਿਰ ਜਾਂਦਾ ਆ, ਜਿਹੜੇ ਉਹਦੇ ਦੋਸਤ ਆ ਉਹਨਾਂ ਤੇ ਵੀ ਜਾਂਦਾ, ਤੇ ਜਿਹੜਾ ਲੜਕੀ ਦਾ ਚਾਚਾ ਆ ਉਹਦੇ ਤੇ ਵੀ ਜਾਂਦਾ ਆ ਜੀ, ਜਿਹੜਾ ਸ਼ੱਕ ਆ ਉਹ ਇਸ ਕਰਕੇ ਸਿੱਖ ਜਾਂਦਾ ਕਿਉਂਕਿ ਪੁਲਿਸ ਅਗਰ ਇਹੋ ਕੇਸ ਹੁੰਦੀ ਆ ਹਾਈਲਾਈਟ ਮਾਮਲਾ ਸੀਗਾ, ਤੁਹਾਨੂੰ ਪਤਾ ਪੁਲਿਸ ਜਿਹੜੀ ਆ ਚੁੱਪ ਕਰਕੇ ਬਹਿਣ ਵਾਲੀ ਨਹੀਂ ਆ। ਪਰ ਪੁਲਿਸ ਨੇ ਨਾ ਤੇ ਉਹਦੇ ਚਾਚੇ ਨੂੰ ਅਰੈਸਟ ਕੀਤਾ, ਨਾ ਉਹ ਜਿਹੜੇ ਦੋਸਤ ਸੀਗੇ ਉਹਨਾਂ ਨੂੰ ਅਰੈਸਟ ਮਤਲਬ ਜਿਹੜਾ ਆ ਪੁੱਛਤਾਛ ਚੰਗੀ ਤਰ੍ਹਾਂ ਉਹਨਾਂ ਨੂੰ ਬਿਲਕੁਲ ਵੀ ਨਹੀਂ ਕੀਤੀ, ਤੇ ਇਹਦਾ ਮਤਲਬ ਤੇ ਆ ਕਿ ਮਤਲਬ ਜਿਹੜਾ ਆ ਉਹਨਾਂ ਨੇ ਪੈਸੇ ਦੇ ਦਿਖਾ ਕੇ ਮਤਲਬ ਕੰਮ ਕਰ ਲਿਆ।
ਕਿਉਂ ਜੀ? ਪਰ ਹੁਣ ਕਿਉਂਕਿ ਕਹਿੰਦੇ ਪੁਲਿਸ ਕਿ ਤੇ ਕੁੜੀ ਦੇ ਘਰ ਪੁਲਿਸ ਗਈ ਹੈ ਤੇ ਇਹਨਾਂ ਨੂੰ ਵੀ ਪੁੱਛਗਿੱਛ ਲਈ ਬੁਲਾਇਆ ਹੋਇਆ ਸੀ ਸੀਬੀਆਈ ਨੇ। ਭੈਣਾ ਲੜਕੀ ਦੇ ਘਰ ਇੱਕ ਮੈਡਮ ਜਦੋਂ ਕੋਈ ਕ੍ਰਾਈਮ ਹੁੰਦਾ ਆ ਤੇ ਉਹਦੇ ਉਹ ਚ ਘਰ ਦੇ ਵਿੱਚ ਪੁਲਿਸ ਜਿਹੜੀ ਆ ਨਾ ਘਰ ਦੇ ਵਿੱਚ ਨਹੀਂ ਜਾਂਦੀ, ਜਿਹੜਾ ਵੀ ਅਕਿਊਜ਼ਡ ਹੁੰਦਾ ਆ ਉਹਨੂੰ ਫੜ ਕੇ ਉਹ ਥਾਣੇ ਲੈ ਕੇ ਜਾਂਦੇ ਆ। ਹਾਂਜੀ ਥਾਣੇ ਦੇ ਵਿੱਚ ਜਾ ਕੇ ਜਿਹੜਾ ਆ ਨਾ ਥਾਣੇ ਦੇ ਵਿੱਚ ਜਾ ਕੇ ਮਤਲਬ ਜਿਹੜਾ ਆ ਕਿਉਂਕਿ ਘਰ ਬੰਦਾ ਰਹੂਗਾ, ਘਰ ਪੁੱਛਤਾਛ ਕਰਦੇ ਆ, ਸਾਰੀ ਫੈਮਿਲੀ ਵਾਲੇ ਹੁੰਦੇ ਆ ਤੇ ਬੰਦਾ ਜਿਹੜਾ ਝੂਠ ਬੋਲਦਾ ਹੀ ਬੋਲਦਾ ਆ। ਠੀਕ ਆ ਜੀ, ਜਦੋਂ ਥਾਣੇ ਦੇ ਵਿੱਚ ਬੰਦਾ ਜਾਂਦਾ ਆ ਥਾਣੇ ਦੇ ਵਿੱਚ ਪੁੱਛਤਾਛ ਹੁੰਦੀ ਆ ਨਾ ਤੇ ਫਿਰ ਬੰਦਾ ਜਿਹੜਾ ਆ ਉਹ ਬਿਲਕੁਲ ਸੱਚ ਬੋਲਦਾ। ਤੇ ਹੁਣ ਇਹ ਘਰੋ ਘਰ ਇਹਨਾਂ ਦੇ ਘਰ ਪੁੱਛ ਲਿਆ ਜਾਂ ਚਲੇ ਗਏ ਤੇ ਨਾਲੇ ਸ਼ੱਕ ਤੇ ਸਿੱਧੀ ਗੱਲ ਇਹੋ ਆਉਣੀ ਕਿਉਂਕਿ ਪੁਲਿਸ ਵਾਲਿਆਂ ਨੇ ਤੇ ਇੱਕ ਵਾਰ ਵੀ ਉਹਦੇ ਚਾਚੇ ਨੂੰ ਅਰੈਸਟ ਕਰਕੇ ਮਤਲਬ ਥਾਣੇ ਨਹੀਂ ਖੜਿਆ। ਜਿਹੜੇ ਉਹ ਮੁੰਡੇ ਆ ਉਹਨਾਂ ਨੂੰ ਇੱਕ ਵਾਰੀ ਪੁੱਛਤਾਛ ਕੀਤੀ ਆ, ਬਾਅਦ ਚ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਆ। ਤੇ ਇਸ ਤਰ੍ਹਾਂ ਮਤਲਬ ਜਿਹੜਾ ਆ ਇਹ ਇਸ ਤਰ੍ਹਾਂ ਇਨਵੈਸਟੀਗੇਸ਼ਨ ਜਿਹੜੀ ਆ ਇਹ ਤੇ ਇਹਨਾਂ ਦੇ ਨਾਲ ਰਲੀ ਹੋਈ ਆ ਸਿੱਧੀ ਗੱਲ ਤੇ ਆ ਆ ਜੀ। ਪਰ ਜਦੋਂ ਪਹਿਲੇ ਦਿਨ ਕੁੜੀ ਅਤੇ ਉਹਦੇ ਮਦਰ ਨੂੰ ਚੱਕਿਆ ਗਿਆ ਸੀਗਾ ਉਹਦੇ ਵਿੱਚ ਵੀ ਇਹਨਾਂ ਨੇ ਕੋਈ ਪੁਖਤਾ ਨਹੀਂ ਕੀਤੀ? ਨਾ ਬਿਲਕੁਲ ਨੀ, ਉਹਨੂੰ ਸਵੇਰੇ ਫੜਿਆ ਆ ਤੇ ਸ਼ਾਮਾਂ ਨੂੰ ਉਹਨਾਂ ਨੂੰ ਛੱਡ ਕਰਦੇ ਆ। ਸਵੇਰੇ ਫੜਿਆ ਜਾਂਦਾ ਫੜ ਲੈਂਦੇ ਆ ਇਹਨੂੰ ਲੜਕੀ ਲੜਕੀ ਦੀ ਮਾਂ ਜਿਹੜੀ ਆ ਤੇ ਬਾਕੀ ਕੀ ਨੂੰ ਉੱਥੇ ਸ਼ਾਮ ਨੂੰ ਤੇ ਛੱਡ ਕਰਦੇ ਆ। ਗੱਲ ਆਇਆ ਸਾਰੀ ਚਰਨ ਦੇ ਪਰਿਵਾਰਿਕ ਮੈਂਬਰ ਫਿਰ ਇਸ ਮੁੱਦੇ ਨੂੰ ਜਿਵੇਂ ਉਹਨਾਂ ਨੇ ਪਹਿਲਾਂ ਧਰਨਾ ਪ੍ਰਦਰਸ਼ਨ ਕਰਕੇ FIR ਕਰਵਾਈ ਉਸ ਤੋਂ ਬਾਅਦ ਇਹਨਾਂ ਨੇ ਕਿਉਂ ਨਹੀਂ ਆਪਣੀ ਆਵਾਜ਼ ਉਠਾ ਰਹੇ ਹੁਣ? ਉਹ ਆਵਾਜ਼ ਇਤਨਾ ਹੈ, ਆਵਾਜ਼ ਉਠਾਉਣ ਵਾਲੀ ਜਿਹੜੀ ਉਹਦੀ ਮਾਂ ਆ ਉਹ ਘਰੋਂ ਬਾਹਰ ਨਹੀਂ ਨਿਕਲਦੀ। ਉਹ ਕਹਿੰਦੀ ਆ ਮੈਨੂੰ ਕਿ ਮੈਨੂੰ ਤੇ ਇਹ ਕੁਛ ਦੱਸਦੇ ਹੀ ਨਹੀਂ ਆ ਬਿਲਕੁਲ ਵੀ ਕੀ ਬਾਹਰ ਹੋਣ ਡਿਆ ਆ, ਕਿਸ ਤਰ੍ਹਾਂ ਹੋਣ ਡਿਆ, ਕੋਈ ਅੱਗੇ ਮਾਮਲਾ ਵਧਿਆ ਕਿ ਨਹੀਂ ਵਧਿਆ। ਮੈਨੂੰ ਇਹ ਮਿੰਦਾ ਗੱਲ ਕੀਤੀ, ਰਿਕਾਰਡਿੰਗ ਮੇਰੇ ਕੋਲ ਆ, ਉਹੀ ਤੁਹਾਨੂੰ ਮੈਂ ਕਹਿਣ ਡਿਆ, ਭੇਜ ਦੂੰਗਾ ਮੈਂ। ਤੇ ਉਹਦੇ ਵਿੱਚ ਉਹ ਦੱਸਦੀ ਆ ਕਿ ਬਈ ਮੈਨੂੰ ਇਹ ਮਤਲਬ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਆ ਕਿ ਕੀ ਕਰਦੇ ਆ ਤੇ ਕੀ ਨਹੀਂ ਕਰਦੇ। ਠੀਕ ਹੈ ਜੀ, ਹੁਣ ਆਵਾਜ਼ ਜਿਹੜੀ ਚੁੱਕਣੀ ਹੁੰਦੀ ਆ ਤੁਹਾਨੂੰ ਪਤਾ ਹੈ ਕਿ ਉਹਦੇ ਹੁਣ ਪਿੱਛੇ ਜਿਹੜੇ ਆ ਉਹ ਮਤਲਬ ਇਹਨੂੰ ਆਖਦੇ ਜਿਹੜੇ ਜੀਜਾ ਉਹਦੇ ਆ ਆਵਾਜ਼ ਤੇ ਉਹਨਾਂ ਨੂੰ ਵੀ ਚੁੱਕਣੀ ਚਾਹੀਦੀ ਆ, ਪਰ ਪਤਾ ਨਹੀਂ ਆ ਇਹ ਸਮਝ ਨਹੀਂ ਲੱਗਦੀ ਕਿ ਉਹ ਮਤਲਬ ਜਿਹੜਾ ਆ ਕਿਉਂ ਨਹੀਂ ਕਰਨ ਡੇ। ਉੱਥੇ ਪਹੁੰਚੀ ਤੇ ਜਦੋਂ ਮੀਟਿੰਗ ਹੋਈ ਆ ਥਾਣੇ ਦਾ ਘਿਰਾਵ ਕੀਤਾ ਜਾਂਦਾ ਆ ਉਦੋਂ ਤੇ ਮਤਲਬ ਇਹ ਇੱਕ ਅਜੇ ਮਤਲਬ ਇੱਕ ਮਾਮਲਾ ਨਵਾਂ ਨਵਾਂ ਮਾਮਲਾ ਸੀਗਾ ਤੇ ਪਰ ਉਹ ਅਗਲੇ ਪਾਸੇ ਕਹਿੰਦੇ ਕਿ ਜਦੋਂ ਘਰ ਵਾਲਾ ਕੋਈ ਜਿਹੜਾ ਇਹਨਾਂ ਦਾ ਫੈਮਿਲੀ ਮੈਂਬਰ ਹੈ ਉਹ ਤੁਰੂਗਾ ਤੇ ਫੇਰ ਹੀ ਤੇ ਅਸੀਂ ਜ਼ੋਰ ਲਾਵਾਂਗੇ। ਹਾਂ ਇਹ ਗੱਲ ਹੈਗੀ ਹੈ ਬਿਲਕੁਲ। ਠੀਕ ਹੈ ਨਾ, ਤੇ ਜਦੋਂ ਫੈਮਿਲੀ ਵਾਲਾ ਚੱਲਦਾ ਨਹੀਂ ਕੋਈ ਇਸ ਤਰ੍ਹਾਂ ਕਰਕੇ ਤੇ ਫਿਰ ਗਾਂਹ ਹੁਣ ਜਿਹੜਾ ਆ ਮਤਲਬ ਉਹ ਨਹੀਂ ਕੰਮ ਹੋ ਪਾਉਂਦਾ। ਸਿੱਧੀ ਗੱਲ ਤੇ ਆਇਆ ਹੁਣ ਤੁਹਾਨੂੰ ਪਤਾ ਹੈ ਵੀ ਜਦੋਂ ਇਹ ਜਾਣਾ ਆ ਜਾਂ ਗਾਂਹ ਨਾਲ ਤੁਰਨਾ ਆ ਤੇ ਥੋੜੇ ਬਹੁਤ ਪੈਸੇ ਜਿਹੜੇ ਆ ਖਰਚਾ ਤੇ ਆਉਂਦਾ ਹੀ ਆ। ਠੀਕ ਹੈ ਨਾ, ਤੇ ਉਹ ਖਰਚਾ ਕਰਨ ਵਾਸਤੇ ਕੋਈ ਵੀ ਜਿਹੜਾ ਆ ਉਹ ਤਿਆਰ ਨਹੀਂ ਆ। ਅੱਛਾ ਜੀ, ਇਸ ਕਰਕੇ ਨਹੀਂ ਜਾ ਰਹੇ ਕਿ ਖਰਚਾ ਨਹੀਂ ਕਰ ਪਾ ਰਹੇ, ਪਰ ਇਹਨਾਂ ਦੇ ਵਿੱਚ ਕੋਈ ਡਰ ਤਾਂ ਨਹੀਂ ਹੈ ਕਿਸੇ ਗੱਲ ਨੂੰ ਲੈ ਕੇ, ਡਰ ਹੋਵੇ ਜਾਂ ਕੋਈ ਹੋਰ ਗੱਲ ਹੋਵੇ ਕਿ ਅੱਗੇ ਨਹੀਂ? ਡਰ ਇਸ ਤਰ੍ਹਾਂ ਜਿਹੜਾ ਹਰਚਰਨ ਦੇ ਜਿਹੜੇ ਹਰਚਰਨ ਦੇ ਮਾਮੇ ਆ